ਅੱਜ ਕੋਰਟ ਵਿੱਚ ਸੱਜਣ ਕੁਮਾਰ ਦੇ ਖਿਲਾਫ ਜੋ ਕੇਸ ਚੱਲ ਰਿਹਾ ਦਿੱਲੀ ਕੈਂਟ ਦੇ ਵਿੱਚ 5 ਸਿੱਖਾਂ ਦੇ ਕਤਲ ਦਾ ਉਹਦੇ ਵਿੱਚ ਬਹਿਸ ਹੋ ਰਹੀ ਸੀ ਸੀਬੀਆਈ ਵੱਲੋਂ ਇਹ ਬਹਿਸ ਆਰਐਸ ਚੀਮਾ ਸੀਨੀਅਰ ਐਡਵੋਕੇਟ ਜਿਨ੍ਹਾਂ ਨੂੰ ਸਪੈਸ਼ਲ ਪਬਲਿਕ ਪ੍ਰੋਸੀਕਿਊਟਰ ਦਿੱਲੀ ਹਾਈ ਕੋਰਟ ਨੇ ਅਪੁਆਇੰਟ ਕੀਤਾ ਉਹਨਾਂ ਨੇ ਬਹਿਸ ਕੀਤੀ ਔਰ ਉਹਨਾਂ ਨੇ ਕੋਰਟ ਨੂੰ ਇਹ ਦਿਖਾਏ ਕਿ ਕਿਸ ਤਰ੍ਹਾਂ ਕਰਕੇ ਦਿੱਲੀ ਪੁਲਿਸ ਨੇ ਜਾਣ ਕੇ ਇਹਨਾਂ ਕੇਸਾਂ ਦੀ ਇਨਵੈਸਟੀਗੇਸ਼ਨ ਝੂਠੇ ਤਰੀਕੇ ਨਾਲ ਕੀਤੀ ਗਲਤ ਇਨਵੈਸਟੀਗੇਸ਼ਨ ਕੀਤੀ ਔਰ ਇਹ ਸੱਜਣ ਕੁਮਾਰ ਨੂੰ ਬਚਾਉਣ ਵਾਸਤੇ ਔਰ ਜਿਹੜੇ ਹੁਣ ਇੰਨਾ ਟਾਈਮ ਲੱਗਿਆ ਇਹਨਾਂ ਕੇਸਾਂ ਵਿੱਚ ਉਹ ਇਸੇ ਕਰਕੇ ਲੱਗਿਆ ਕਿ ਦਿੱਲੀ ਪੁਲਿਸ ਇਹਨਾਂ ਨੂੰ ਮੁਲਜ਼ਮਾਂ ਨੂੰ ਸਜ਼ਾ ਦਵਾਉਣ ਦੀ ਬਜਾਏ ਇਹਨਾਂ ਨੂੰ ਬਚਾਉਣ ਦੇ ਉੱਤੇ ਪੂਰਾ ਤੁਲੀ ਹੋਈ ਸੀ ਔਰ ਉਹਨਾਂ ਨੇ ਕੋਰਟ ਨੂੰ ਇਹ ਵੀ ਦਿਖਾਇਆ ਕਿ ਜਗਦੀਸ਼ ਕੌਰ ਜੀ ਨੇ ਜਿਹੜੇ ਬਿਆਨ ਦਿੱਤੇ ਸੀ ਜਿੱਥੇ ਕਿ ਸੱਜਣ ਕੁਮਾਰ ਦਾ ਨਾਮ ਲਿਆ ਸੀ ਉਹ ਬਿਆਨ ਤਾਂ ਉਹਨਾਂ ਨੇ ਗਾਇਬ ਹੀ ਕਰ ਦਿੱਤੇ ਪੁਲਿਸ ਨੇ ਔਰ ਝੂਠੇ ਬਿਆਨ ਇਹਨਾਂ ਦੇ ਬਣਾ ਕੇ ਰਿਕਾਰਡ ਉੱਤੇ ਰੱਖ ਦਿੱਤੇ ਜਿਹਦੇ ਵਿੱਚ ਕਿ ਲਿਖਿਆ ਹੋਇਆ ਸੀ ਕਿ ਜੀ ਮੈਂ ਤਾਂ ਕਿਸੇ ਨੂੰ ਦੇਖਿਆ ਹੀ ਨਹੀਂ ਔਰ ਬਾਕੀ ਔਰ ਇਹਨਾਂ ਬਨਾਹਾਂ ਦੇ ਉੱਤੋਂ ਉੱਪਰੀ ਉਹਨਾਂ ਨੇ ਸੱਜਣ ਕੁਮਾਰ ਦੇ ਅਗੇਂਸਟ ਕਲੋਜ਼ ਰਿਪੋਰਟ ਫਾਈਲ ਕਰ ਦਿੱਤੀ ਸੀ ਔਰ ਸੀ ਬੀ ਆਈ ਨੇ ਇਹ ਵੀ ਕਿਹਾ ਕਿ ਸਾਡੀ ਇਨਵੈਸਟੀਗੇਸ਼ਨ ਨੇ ਸ਼ੋਅ ਕਰਦੀ ਹੈ ਕਿ ਸੱਜਣ ਕੁਮਾਰ ਨੇ ਹੀ ਦੇ ਕਹਿਣ 'ਤੇ ਹੀ ਇਹ ਸਾਰੇ ਕਤਲ ਹੋਏ ਔਰ ਸਿਰਫ ਇਹ 5 ਕਤਲ ਹੀ ਨਹੀਂ ਬਲਕਿ ਦਿੱਲੀ ਕੈਂਟ ਥਾਣੇ ਦੇ ਵਿੱਚ 345 ਸਿੱਖਾਂ ਨੂੰ ਮਾਰਿਆ ਔਰ 625 ਦੁਕਾਨਾਂ ਨੂੰ ਜਲਾਇਆ ਔਰ ਇਹ ਉਹਨਾਂ ਨੇ ਨਾਲ ਰੋਜ਼ਨਾਮਚਾ ਪੇਸ਼ ਕੀਤਾ ਦਿੱਲੀ ਕੈਂਟ ਥਾਣੇ ਦਾ 31 ਅਕਤੂਬਰ ਤੋਂ ਲੈ ਕੇ 6 ਨਵੰਬਰ ਤੱਕ ਜਿਨ੍ਹਾਂ 6 ਦਿਨਾਂ ਦੇ ਵਿੱਚ ਇਹ ਸਾਰੇ ਕਤਲ ਹੋਏ ਨੇ ਔਰ ਰੋਜ਼ਨਾਮਚੇ ਦੇ ਵਿੱਚ ਇੱਕ ਵੀ ਕਤਲ ਦਾ ਜ਼ਿਕਰ ਨਹੀਂ ਹੋਇਆ ਵਾ ਔਰ ਇੱਕ ਵੀ ਦੁਕਾਨ ਜਾਂ ਘਰ ਨੂੰ ਜਲਾਉਣ ਦਾ ਜ਼ਿਕਰ ਨਹੀਂ ਬਲਕਿ ਇੱਥੋਂ ਤੱਕ ਜਿਵੇਂ ਸਾਰੇ ਐਡੇ ਵੱਡੇ ਗਨਾਹ ਦੇ ਉੱਤੇ ਐਡੇ ਵੱਡੇ ਜੀਨੋਸਾਈਡ ਦੇ ਉੱਤੇ ਇੱਕ ਤਰ੍ਹਾਂ ਦਾ ਪੋਚਾ ਮਾਰਨਾ ਹੁੰਦਾ ਬਿਲਕੁਲ ਨਹੀਂ ਕੁਛ ਹੋ ਕਰਨਾ ਇਹ ਹਾਲਤ ਸੀ ਦਿੱਲੀ ਪੁਲਿਸ ਦਾ ਇਹ ਸਾਰੇ ਉਹਨਾਂ ਨੇ ਤੱਤ ਰੱਖੇ ਔਰ ਜੱਜ ਸਾਹਿਬ ਨੇ ਆਪ ਖੁਦ ਕਮੈਂਟ ਕੀਤਾ ਕਿ ਇਹ ਸਭ ਕੁਝ ਦੇਖ ਕੇ ਤਾਂ ਲੱਗ ਰਿਹਾ ਕਿ ਸੈਂਕੜੇ ਸਿੱਖਾਂ ਦੇ ਕਤਲ ਜਿਹੜੇ ਨਾ ਤਾਂ ਉਹਦੇ 'ਚ ਕੋਈ ਕੇਸ ਚੱਲਿਆ ਅਤੇ ਨਾ ਹੀ ਉਹਦੇ 'ਚ ਕੋਈ ਇਨਵੈਸਟੀਗੇਸ਼ਨ ਕੀਤੀ ਗਈ ਆਪਕੋ ਕੀ ਲੱਗਤਾ ਹੈ ਕਬ ਤੱਕ ਇਸਕੇ ਬਾਰੇ ਮੈਂ ਅਬ ਇਹ ਡੇ ਟੂ ਡੇ ਕੇਸ ਚੱਲ ਰਿਹਾ ਹੈ ਰੋਜ਼ ਚੱਲ ਰਿਹਾ ਹੈ ਔਰ ਅਬ ਪਹਿਲੇ ਹੁਣ ਸੀ ਬੀ ਆਈ ਦੀ ਇਨਵੈਸਟੀਗੇਟ ਦੇ ਆਰਗੂਮੈਂਟ ਖਤਮ ਹੋਣਗੇ ਉਸ ਤੋਂ ਬਾਅਦ ਪੀੜਤਾਂ ਵੱਲੋਂ ਕਰ ਮੈਂ ਆਰਗੂ ਕਰਾਂਗਾ ਉਸ ਤੋਂ ਮਗਰੋਂ ਮੁਲਜ਼ਮਾਂ ਦੇ ਵਕੀਲ ਆਰਗੂ ਕਰਨਗੇ ਔਰ ਸਾਨੂੰ ਪੂਰੀ ਉਮੀਦ ਆ ਕਿ ਇਹ ਮਈ ਦੇ ਵਿੱਚ ਇਹ ਕੇਸ ਦਾ ਫੈਸਲਾ ਆਉਣ ਦੀ ਪੂਰੀ ਉਮੀਦ ਹੈਗੀ ਹੈ ਔਰ ਜਿਵੇਂ ਕਿ ਗਵਾਹੀਆਂ ਬੜੀਆਂ ਅੱਛੀਆਂ ਹੋਈਆਂ ਨੇ ਔਰ ਇਹਦੇ 'ਚ ਸਾਨੂੰ ਪੂਰੀ ਉਮੀਦ ਆ ਕਿ ਸੱਜਣ ਕੁਮਾਰ ਨੂੰ ਸਜ਼ਾ ਹੋਏਗੀ ਹੋਏਗੀ